जस्सी। हाँ जी वीरे। ले आ चाह जल्दी, मैं लेट हुई है ना। हाँ जी हाँ जी ले आई। हमेशा वीर जी काले जी रंदे है। कुड़ी जी भी ना चाह बन होती है ना, टाइम ला दी। हेलो वीर जी, थोड़ी चाह। चाह तो टाइम ना बना देगा रे। सी वीर जी, मैं तो टाइम ना बनाया, तुसी हमेशा काले जी रंदे हो। इन्ना की जरूरी केस है तोड़ा। जस्सी इस बार जोड़ा केस है ना अपने को, बहुत ज्यादा इंपॉर्टेंट आ, ती मैं जल्दी जाना पैंता ऑफिस। ओके ठीक है, मैं समझ गया तुहाडा काम कार जरूरी है, पर खाना पीना टाइम नाल तां तुसीं कर ही सकदे हो। कोई गल नहीं, एक बार आपां केस नवेड़ लईए, फिर उस तो बाद रिलैक्स माइंड होके खाऊंगा। वैसे मैं तुहाडे लई खाना पैक करता है, खा के जायो। चल जे पैक करता तां मैनूं फड़ा दी नहीं, मैं ऑफिस ही खा लैंदा। रेडी कोई नहीं, ऑफिस नहीं, तुसीं मेरे हाथ दा ही खाओगे खाना। ठीक है, वर चाह बस मैं जिन्नी पी ली सी पी ली। चाह तो पूरी पी लो, बस तू आदा ध्यान रखी। ठीक है, मैं चलता एक बार ऑफिस। मेरा भी ख्याल नहीं रहता, कोई मेरी पढ़ाई दा कोई कुछ। जस्सी एक बार केस नबेड़ ली अपन, उस तो बाद मेरा ध्यान तेरे वाल ही होगा। हुण मैं चलता। ठीक है, ध्यान रखियो। शैली पुत, मैं सारे घर देखी जाना, तू इत्थे बैठी है, की होया पता, रोई क्यों जानी है? की दसो पापा, मेरी जिंदगी च रोने तो बिना कुछ है ही नहीं। ना ना पता ऐ ना के हुण अपने दिन फिर जाने पता, आपां चंगा वकील कर लिया, आपां केस जित जांगे। हुण तां मेरी तां सही सारियां मुक्कियां पईआं ने पापा, केड़ा वकील, मैनूं तां नहीं लगदा वी कुछ हुण बनूगा। किन्ने साल तां हो गए तैनूं धक्के खांदे नूं। क्यों पुत, आस छड्डदी आ, आपां जित्तांगे, जरूर जित्तांगे, फिक्र ना कर। तूं देखी जाऊगा, चलो तुसी कर वकील को जायो। मैं जाके आ रहा, पता तू फिक्र ना कर, बस हौसला ना हार। है ठीक है, मैनूं तां हले भी नहीं लगदा वी कोई गल बण। हर वारी पापा ना जद भी कोई नवा वकील हुंदा एवें खुश होके जांदे ने, पर बाद विच हत्थ च की आंदा उही निराशगी। चल रब सुख के इस बार गल बण जे। वकील साहब सत श्री अकाल जी। सत श्री अकाल जी, आओ बैठो। वकील साहब साढ़े वाले केस का की बनया फिर जी? देखो जी तुसी बेफिक्र रहो, यह केस मैं ताई फड़िया ताकि मैं इस केस में जित सकां, बाकी तुसी मेरे ते भरोसा रखो, यह केस मैं थोनू जिता के रहूँगा। वकील साहब मैं थोड़ा धन्यवाद किवें करां जी, मैं तां तुसी रब वर्गे मिल गए। धन्यवाद वाली तां कोई गल नहीं जी, इह तां मेरा कम आ। वकील साहब धन्यवाद तां मैं थोड़ा तां कर रहा जी, मैं इस केस नूं लैके हर वकील लग गया जी, पर सारे वकील उन्हां तों बहुत डरदे जी, पर तुसी ओ जिहड़े दलेर जिहड़ा मेरा केस लड़न लई तैयार होए जी। देखो जी आपां नहीं किस तों डरदे, बाकी इह केस मैं तां ही फड़िया क्योंकि आपां हमेशा सच्चाई दा साथ दिंदे आ। तुसी जमी बेफिक्र रहो, इह केस तां मैं थोनू जिता के रहूँगा। ठीक है जी वकील साहब। नाल वकील साहब एक थोड़े नाल होर गल करनी सी। दसो। मेरा भी बचपन दा सपना सी जी कि मैं वकील बणा, पढ़िया भी बथेरा जी, ते पर घर दी गरीबी करके ना वकील नहीं बन पाया। ओए बड़ी बड़ी गल है जी, तुसी ऐ करो मेरी कुर्सी ते बैठो, मैं हुण तुहाडे वास्ते चाह लैके आउणा। हुण टाइम नहीं तां तुसी बणो वकील। नहीं कोई गल नहीं, आजो बैठो बैठो, मैं चाह कहके आउणा। अज मैं आपां वी वकील बण गया। चलो भाई रोटी का कम निबड़िया, वेले हो गए, तवा तो गर्म है। जस्सी वीरे तुसी पानी का ग्लास दे एक जल्दी। क्यों यार तुसी एकदम इतनी जल्दी? दसदा तेनू पानी दे। ठीक हो ना तुसी? लो पियो। बहुत घबराए हुए लग रहे हो, कोई गल हुई है? जिहड़े बंदे दा आपां केस लड़ रहे सी ना। हाँ जी हाँ जी, जिद सवेरे दस रहे सी जिद बारे। अपने ऑफिस च उहदा कतल हो गया। कतल? मैनूं लगदा वी मारन तां मैनूं ही आए सी। कौन बोल रहा? जान पहचान तो हो जानी सी जे आज किते सामने टक्कर जांदा ने। की मतलब होया तेरा? ओ मारता सी तेनू आए सी, पर तेरी जगह ते ओ गरीब मर गया। गरीब ने कहता सी मेरी गल सुन, मैं साले तेरी ना धमके तो डरन वाला नहीं है, जे तेरे च हिम्मत है ना तो दस कित्थे आ, आना मैं हुणे। ओ मैं भी लवां
ਦੇਵਾਂਗੇ। ਇਹਦਾ ਮੈਂ ਉਤਾਵਲਾ ਆ, ਪਹਿਲਾਂ ਸਾਡੀ ਗੱਲ ਸੁਣ, ਪਹਿਲਾਂ ਤਾਂ ਕੇਸ ਵਾਪਸ ਲੈ, ਇਹ ਸ਼ਹਿਰ ਛੱਡ ਕੇ ਦਫਾ ਜਾ, ਨਹੀਂ ਤਾਂ ਸਾਡੇ ਨਾਲ ਮੱਥਾ ਲਾ ਕੇ ਤੂੰ ਬੜਾ ਕਿਸੂ ਤੱਕ ਸੀ ਗਈ। ਗੱਲ ਸੁਣ ਲਾ ਮੇਰੀ, ਕੰਨ ਖੋਲ ਕੇ, ਇਹ ਕੇਸ ਮੈਂ ਵਾਪਸ ਲੈਣ ਵਾਲਾ ਨਹੀਂ ਹੈਗਾ, ਇਹ ਕੇਸ ਨੂੰ ਲੜੂੰਗਾ ਤਾਂ ਮੈਂ ਹੀ ਲੜੂੰਗਾ, ਜੇ ਤੇਰੇ 'ਚ ਹਿੰਮਤ ਨਾ ਤਾਂ ਮਿਲ ਮੈਨੂੰ ਕਿੱਥੇ ਆ ਤੂੰ। ਫਿਰ ਲੜ ਕੇ ਦੇਖ ਲਾ, ਅਸੀਂ ਵੀ ਤੇਰੀ ਵੇਟ ਕਰਾਂਗੇ। ਚਲ ਆ ਗਿਆ ਮੈਂ, ਕੇਸ ਲੜਦਾ ਤੂੰ, ਚੰਗਾ ਆਉਣਾ ਮੈਂ। ਵੀਰੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਇੰਨਾ ਗੁੱਸਾ ਕਿਉਂ ਕਰ ਰਹੇ ਹੋ, ਛੱਡੋ ਨਾ, ਸਾਨੂੰ ਆਪਣੀ ਜਾਨ ਤੋਂ ਉੱਪਰ। ਜੱਸੀ ਤੈਨੂੰ ਪਤਾ ਨਾ ਮੈਂ ਹਮੇਸ਼ਾ ਸੱਚ ਦਾ ਸਾਥ ਦਿੱਤਾ, ਤੇ ਐਂ ਕਿਵੇਂ ਮੈਂ ਕੇਸ ਛੱਡਦਾ ਯਾਰ, ਇਹ ਜਿਹੜੇ ਮੇਰੀ ਅੱਖਾਂ ਸਾਹਮਣੇ ਉਸ ਬੰਦੇ ਦਾ ਕਤਲ ਹੋਇਆ, ਹੁਣ ਨਹੀਂ ਛੱਡਦਾ ਸਾਲਿਆਂ ਨੂੰ। ਵੀਰੇ ਕਰੋ ਮੇਰੀ ਕਸਮ, ਤੁਸੀਂ ਕਿਤੇ ਨਹੀਂ ਜਾਣਾ। ਪਲੀਜ਼ ਵੀਰੇ ਸਮਝਣ ਦੀ ਕੋਸ਼ਿਸ਼ ਕਰੋ, ਮੰਮੀ ਡੈਡੀ ਤੋਂ ਬਾਅਦ ਤੁਸੀਂ ਹੋਏ ਹੋ ਮੇਰਾ ਸਾਰਾ ਕੁਛ, ਜੇ ਤੁਸੀਂ ਵੀ ਐਸੇ ਪੰਗਿਆਂ 'ਚ ਫਸ ਗਏ ਮੇਰਾ ਕੋਲ ਦੇਖੂਗਾ। ਠੀਕ ਹੈ ਜੱਸੀ, ਕੋਈ ਗੱਲ ਨਹੀਂ, ਮੈਂ ਵੀਰੇ ਨੂੰ ਕਿਸੇ ਤਰ੍ਹਾਂ ਮਨਾ ਲੂੰਗੀ, ਅਸੀਂ ਇਹ ਸ਼ਹਿਰ ਛੱਡ ਕੇ ਚੱਲ ਜਾਵਾਂਗੇ, ਇਸ ਸ਼ਹਿਰ 'ਚ ਸਾਡੇ ਬਹੁਤ ਜ਼ਿਆਦਾ ਦੁਸ਼ਮਣ ਹੋ ਗਏ ਹੈ, ਮੈਂ ਵੀਰੇ ਨੂੰ ਮਨਾ ਲੂੰਗੀ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਬਾਈ, ਕੀ ਬਣਿਆ ਫਿਰ, ਬਾਪੂ ਦੇ ਕਾਤਲਾਂ ਦਾ ਕੁਛ ਪਤਾ ਚੱਲਿਆ? ਭੈਣੇ ਮੈਂ ਉਹੀ ਗੱਲ ਕਰਨਾ ਹੈ ਤੁਹਾਡੇ ਨਾਲ, ਮੈਨੂੰ ਮਾਫ਼ ਕਰ ਦਿਓ, ਕਿਉਂਕਿ ਬਾਈ ਦਾ ਕਤਲ ਮੇਰੇ ਆਫਿਸ 'ਚ ਹੋਇਆ, ਮੈਂ ਉਹ ਕੇਸ ਦਾ ਵੀ ਕੁਛ ਨਹੀਂ ਕਰ ਸਕਦਾ, ਮੈਂ ਤੁਹਾਡੇ ਵਾਲਾ ਕੇਸ ਵੀ ਛੱਡ ਰਿਹਾ ਹੁਣ। ਵੀਰੇ ਆਹ ਕੀ ਗੱਲਾਂ ਕਰ ਰਿਹਾ, ਬਾਪੂ ਦੇ ਜਾਣ ਤੋਂ ਬਾਅਦ ਤੇਰੇ 'ਤੇ ਤਾਂ ਆਸ ਸੀ ਮੈਨੂੰ, ਮੇਰਾ ਕੋਈ ਹੈ ਵੀ ਨਹੀਂ ਨਾ ਉਹਨਾਂ ਤੋਂ ਬਿਨਾਂ, ਤਾਂ ਤੈਨੂੰ ਪਤਾ ਹੈ। ਮੈਨੂੰ ਮਾਫ਼ ਕਰ ਦੀ ਭੈਣੇ, ਮੈਂ ਕੇਸ ਅਤੇ ਸ਼ਹਿਰ ਦੋਵੇਂ ਛੱਡ ਰਿਹਾ। ਪਰ ਵੀਰੇ ਤੂੰ ਐਂ ਕਿਉਂ ਕਰ ਰਿਹਾ, ਜੇ ਮੇਰੀ ਜਗ੍ਹਾ ਤੇਰੀ ਭੈਣ ਹੁੰਦੀ ਫਿਰ ਵੀ ਤੂੰ ਐਂ ਕਰਦਾ? ਦੇ ਜਵਾਬ ਵੀਰੇ, ਚੁੱਪ ਕਿਉਂ ਕਰ ਗਿਆ ਹੁਣ? ਤੂੰ ਜੋ ਮਰਜ਼ੀ ਸਮਝ ਭੈਣੇ, ਪਰ ਮੈਂ ਹੁਣ ਤੇਰਾ ਕੇਸ ਨਹੀਂ ਲੜ ਸਕਦਾ, ਮੈਂ ਜਾ ਰਿਹਾ, ਮੈਨੂੰ ਮਾਫ਼ ਕਰ ਦੀ ਭੈਣੇ, ਮੇਰੀ ਵੀ ਮਜਬੂਰੀ ਆ। ਪਰ ਵੀਰੇ ਸਾਲਿਆ ਇੱਥੇ ਬੈਠਾ ਬੀੜੀਆਂ ਝੁਲਸੀਆਂ ਨੇ, ਤੈਨੂੰ ਪਤਾ ਵੀ ਇਹ ਕੀ ਹੋਇਆ? ਮੇਰੇ ਸਾਰੇ ਵਕੀਲ ਜੀ ਨੇ ਨਾ ਦੁਬਾਰੇ ਕੇਸ ਰੀਓਪਨ ਕਰਤਾ, ਤੈਨੂੰ ਮਾਰਨ ਨੂੰ ਕਿਹਨੂੰ ਕਿਹਾ ਤੀ, ਤੂੰ ਚੱਕਦਾ ਮੇਰਾ ਸਹੁਰਾ, ਮੈਂ ਪਤਾ ਵੀ ਇਹ ਕੀ ਬਣੂ। ਸਾਲਾ ਵਕੀਲ, ਸਾਲੇ ਨੂੰ ਜਿੰਨਾ ਮੈਂ ਡਰਾਇਆ ਧਮਕਾਇਆ, ਮੈਨੂੰ ਨਹੀਂ ਸੀ ਲੱਗਦਾ ਸਾਲਾ ਫਿਰ ਦੁਬਾਰਾ ਕੇਸ ਖੁੱਲੂਗਾ, ਮੈਂ ਤਾਂ ਸੋਚਿਆ ਸਾਲਾ ਛੱਡ ਕੇ ਚੱਲ ਗਿਆ ਪੱਕਾ ਸ਼ਹਿਰ, ਉਹਦੀ ਸਾਲੇ ਦੀ ਹਿੰਮਤ ਹੈ ਆਪਣੇ ਕੋਲ ਹੱਲ, ਤੂੰ ਘਬਰਾ ਨਾ, ਕੁਛ ਵੀ ਕਰ ਯਾਰ ਮੇਰਾ ਹੱਲ ਕਰਾ। ਚੱਲ ਮੈਂ ਮਿਲਦਾ ਹੁਣ, ਆ ਜਾ ਹੁਣ। ਵੀਰੇ ਸੱਚੇ ਤੂੰ ਬਾਪੂ ਦਾ ਕੇਸ ਵੀ ਲੜੇਗਾ? ਹਾਂ ਭੈਣੇ ਬਾਪੂ ਦਾ ਕੇਸ ਵੀ ਲੜੂੰਗਾ, ਅਤੇ ਤੁਹਾਨੂੰ ਇਸ ਕੇਸ ਦੇ ਵਿੱਚ ਇਨਸਾਫ਼ ਵੀ ਦਵਾਉਂਗਾ। ਨਾਲੇ ਨਾ ਭੈਣੇ ਮੇਰੀ ਗੱਲ ਸੁਣ, ਸਿਰਫ ਤੈਨੂੰ ਹੀ ਪਤਾ ਵੀ ਅਸੀਂ ਇੱਥੇ ਰਹਿੰਦੇ ਹਾਂ, ਪਲੀਜ਼ ਤੂੰ ਇਹ ਗੱਲ ਕਿਸੇ ਕੋਲ ਨਹੀਂ ਦੱਸਣੀ, ਅਤੇ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਮੈਂ ਤੁਹਾਡਾ ਕੇਸ ਦੁਬਾਰਾ ਲੜ ਰਿਹਾ, ਨਹੀਂ ਤਾਂ ਤੁਹਾਡੀ ਜਾਨ ਨੂੰ ਵੀ ਖਤਰਾ ਅਤੇ ਸਾਡੀ ਜਾਨ ਨੂੰ ਵੀ ਖਤਰਾ। ਵੀਰੇ ਕੋਈ ਨਾ ਤੂੰ ਟੈਨਸ਼ਨ ਨਾ ਲੈ, ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਇੱਥੇ ਆਈ ਵੀ ਸੀ। ਹਾਂ ਨਾਲੇ ਭੈਣੇ ਗੱਲ ਸੁਣ, ਅੱਗੇ ਤੋਂ ਇੱਥੇ ਆਉਣ ਦੀ ਕੋਸ਼ਿਸ਼ ਵੀ ਨਾ ਕਰੀ, ਠੀਕ ਆ? ਆਪਾਂ ਫੋਨ 'ਤੇ ਜਾਂ ਵਟਸਐਪ 'ਤੇ ਗੱਲ ਕਰ ਲਿਆ ਕਰਾਂਗੇ, ਜਿਹੜੀ ਵੀ ਰਿਪੋਰਟ ਹੋਊਗੀ ਤੁਹਾਨੂੰ ਵਟਸਐਪ 'ਤੇ ਭੇਜਦਾ ਰਹੂੰਗਾ। ਠੀਕ ਹੈ ਵੀਰੇ, ਮੈਨੂੰ ਤਾਂ ਇੱਥੇ ਪੂਰਾ ਭਰੋਸਾ, ਮੈਨੂੰ ਪਤਾ ਤੂੰ ਇਹ ਕੇਸ ਲੜੇਗਾ ਵੀ ਅਤੇ ਜਿੱਤੇਗਾ ਵੀ। ਬਸ ਠੀਕ ਹੈ ਭੈਣੇ, ਚੱਲ ਚੰਗਾ ਵੀਰੇ, ਮੈਂ ਵੀ ਚੱਲ ਦਿਆ, ਧਿਆਨ ਨਾਲ ਜਾਇਓ, ਠੀਕ ਆ? ਮੈਂ ਤਾਂ ਤੁਹਾਨੂੰ ਛੱਡ ਕੇ ਵੀ ਨਹੀਂ ਆ ਸਕਦਾ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਮੈਂ ਸਮਝਦੀ ਹਾਂ ਤੇਰੀ ਮਜਬੂਰੀ, ਨਾਲੇ ਆਪਦਾ ਅਤੇ ਭੈਣ ਦਾ ਧਿਆਨ ਰੱਖਿਓ। ਠੀਕ ਹੈ ਭੈਣੇ, ਕੋਈ ਗੱਲ ਨਹੀਂ। ਬਸ ਨਿਕਲ ਤਾਂ ਨਹੀਂ ਗਈ, ਇੱਕ ਤਾਂ ਇੱਥੇ ਦੇ ਟਾਈਮਿੰਗ ਵੀ ਨਹੀਂ ਪਤਾ ਬੱਸਾਂ ਦਾ, ਆਉਂਦੀ ਹੋਊਗੀ ਵੈਸੇ ਤਾਂ। ਮੇਰੇ ਕੋਲ ਤਾਂ ਨਹੀਂ ਆ ਰਿਹਾ। ਬੱਸ ਦੀ ਵੇਟ ਕਰਨ ਤੁਸੀਂ? ਹਾਂਜੀ, ਵੈਸੇ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਨਵੇਂ ਹੀ ਦੇਖਿਆ ਇੱਥੇ, ਨਵੇਂ ਆਏ ਹੋ ਤੁਸੀਂ ਕਾਲਜ? ਹਾਂਜੀ, ਉਹ ਮੇਰੇ ਬ੍ਰਦਰ ਦੀ ਜੋਬ ਕਰਕੇ ਟ੍ਰਾਂਸਫਰ ਹੋ ਗਈ ਸੀ, ਸੋ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਕਾਲਜ 'ਚ ਤਾਂ ਕਾਫੀ ਜਣੇ ਹੁੰਦੇ ਤਾਂ ਕਰਕੇ ਮੈਂ ਗੱਲ ਕਰ ਨਹੀਂ ਪਾਇਆ, ਤੁਹਾਨੂੰ ਇੱਥੇ ਖੜ੍ਹੇ ਦੇਖਿਆ
ਸੋਚਿਆ ਚੱਲ ਕੱਲੇ 'ਚ ਗੱਲ ਕਰ ਲਾਂ। ਹਾਂਜੀ ਦੱਸੋ। ਮੈਂ ਤੁਹਾਨੂੰ ਬਹੁਤ ਪਸੰਦ ਕਰਦਾ ਪਰ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਔਰ ਮਤਲਬ ਉਹੀ ਤਾਂ ਹੈ ਨਾ ਮੈਂ ਜਾਣਨਾ ਚਾਹੁੰਦਾ ਤੁਹਾਨੂੰ ਸੱਚੀ ਪਿਆਰ ਹੋ ਗਿਆ ਤੁਹਾਡੇ ਨਾਲ ਇੰਨੀ ਜਲਦੀ। ਵੈਸੇ ਮੈਂ ਵੀ ਤੁਹਾਨੂੰ ਕਾਲਜ 'ਚ ਦੋ ਤਿੰਨ ਵਾਰ ਦੇਖਿਆ ਹੈ ਕੈਂਟੀਨ 'ਚ ਵੀ ਮੈਂ ਸੋਚਿਆ ਸੀ ਇੱਕ ਵਾਰ ਤੁਹਾਨੂੰ ਬੁਲਾਵਾਂ ਨੋਟਸ ਕਰਕੇ ਪਰ ਚਲੋ। ਵੈਸੇ ਨਾਮ ਕੀ ਹੈ ਤੁਹਾਡਾ? ਮੇਰਾ ਨਾਮ ਜੱਸੀ ਹੈ। ਸੋਹਣਾ ਨਾਮ ਹੈ ਤੁਹਾਡਾ। ਅਤੇ ਤੁਹਾਡਾ? ਮੇਰਾ ਨਾਮ ਸੰਜੇ। ਓਕੇ ਸੰਜੇ। ਹਾਂਜੀ ਫਸਟ ਈਅਰ ਹੈ ਤੁਹਾਡੀ? ਹਾਂਜੀ। ਅੱਛਾ ਜੀ। ਮੈਂ ਤੁਹਾਨੂੰ ਕੰਟੀਨ 'ਚ ਦੇਖਿਆ ਮੈਂ ਕਲਾਸ ਵਗੈਰਾ ਤਾਂ ਘੱਟ ਹੀ ਲਾਉਣਾ ਸਰ ਮੁੰਡੇ ਘੱਟ ਹੀ ਪੜ੍ਹਦੇ ਹੁੰਦੇ ਆ। ਨਹੀਂ ਇੱਦਾਂ ਦੀ ਕੋਈ ਗੱਲ ਨਹੀਂ। ਹਾਂਜੀ ਤੁਹਾਡਾ ਨੰਬਰ ਮਿਲ ਸਕਦਾ ਮੈਨੂੰ ਜੇ ਗੱਲ ਕਰਨੀ ਹੋਵੇ? ਹਾਂਜੀ ਲੈ ਲਓ 987। ਤੁਸੀਂ ਆਪ ਡਾਇਲ ਕਰੋ। ਤੁਸੀਂ ਡੇਲੀ ਬੱਸ 'ਤੇ ਜਾਂਦੇ ਹੋ? ਹਾਂਜੀ ਉਹ ਬ੍ਰਦਰ ਫਿਰ ਮੇਰੇ ਬਿਜ਼ੀ ਰਹਿੰਦੇ ਆ ਨਾ ਇਸ ਕਰਕੇ। ਮੈਂ ਡ੍ਰੌਪ ਕਰ ਦਿੰਦਾ ਤੁਹਾਨੂੰ। ਡ੍ਰੌਪ? ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਨਾਲ ਦੀ ਪਿੰਡ ਹੈ ਮੇਰਾ ਘਬਰਾਉਣਾ ਹਜੇ ਛੱਡ ਦਿੰਦਾ। ਨਹੀਂ ਨਹੀਂ ਮੈਂ ਬੱਸ 'ਚ ਹੀ ਚਲੀ ਜਾਊਂਗੀ ਐਕਚੁਅਲੀ ਮੇਰੇ ਵੀਰ ਜੀ ਸਟ੍ਰਿਕਟ ਬਹੁਤ ਹੈ ਅਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਕੋਈ ਨਹੀਂ ਮੈਂ ਬੱਸ 'ਚ ਚਲੀ ਜਾਊਂਗੀ ਬਾਕੀ ਮੈਂ ਤੁਹਾਨੂੰ ਰਿੰਗ ਕਰੂੰਗੀ। ਚਲੋ ਕੋਈ ਗੱਲ ਨਹੀਂ ਕਿਸੇ ਚੀਜ਼ ਦੀ ਲੋੜ ਹੋਵੇ ਨਾ ਹਾਂਜੀ ਮੈਂ ਦੱਸ ਦਿਓ ਤੁਹਾਨੂੰ ਜਾ ਕੇ ਕਾਲ ਕਰਦਾ। ਜ਼ਰੂਰ। ਚਲੋ ਧਿਆਨ ਨਾਲ ਜਾਇਓ। ਹਾਂਜੀ ਵੀਰਾ ਇੰਨਾ ਸਮਾਨ ਲੈ ਆਂਦਾ ਸਾਹਮਣਾ ਮੈਨੂੰ ਪੈਂਦਾ। ਜੱਸੀ। ਹਾਂਜੀ ਵੀਰੇ। ਅਲਮਾਰੀ 'ਚ ਮੇਰੀ ਫਾਈਲ ਪਈ ਸੀਗੀ ਦੇਖੀ ਤਾਂ ਨਹੀਂ ਕਿਤੇ ਤੂੰ? ਵੀਰੇ ਤੁਸੀਂ ਰਾਤੀ ਫਾਈਲ ਪੜ੍ਹਦੇ ਪੜ੍ਹਦੇ ਸੋ ਗਏ ਸੀ ਤਾਂ ਫਿਰ ਮੈਂ ਟੇਬਲ 'ਤੇ ਰੱਖਤੀ ਸੀ ਉਹ ਬੈੱਡ ਹੈੱਡ ਦੇ ਨਾਲ ਵਾਲੇ ਟੇਬਲ 'ਤੇ ਹੈ। ਅੱਛਾ ਮੈਨੂੰ ਤਾਂ ਟੈਨਸ਼ਨ ਹੋਈ ਪਈ ਸੀ। ਨਹੀਂ ਨਹੀਂ ਬੇਸਿਕ ਹੈ ਮੇਰੀ ਭੈਣ। ਹਾਂਜੀ ਵੀਰੇ ਤੁਹਾਡੇ ਨਾਲ ਮੈਂ ਇੱਕ ਹੋਰ ਗੱਲ ਕਰਨੀ ਸੀ। ਦੱਸ। ਵੀਰੇ ਉਹ ਨਾ ਕਾਲਜ 'ਚ ਇੱਕ ਮੁੰਡਾ ਹੈ ਉਹਨੇ ਮਤਲਬ ਮੈਨੂੰ ਆਪ ਹੀ ਕਿਹਾ ਕਿ ਮੈਨੂੰ ਪਸੰਦ ਕਰਦਾ ਮੈਨੂੰ ਵੀ ਅੱਛਾ ਲੱਗਦਾ ਉਹ ਕਾਫੀ ਜੇ ਤੁਸੀਂ ਇੱਕ ਵਾਰ। ਤੁਸੀਂ ਮੇਰੀ ਗੱਲ ਸੁਣੋ ਇੱਕ ਤਾਂ ਆਪਾਂ ਇੱਥੇ ਨਵੇਂ ਹਾਂ ਹੈ ਨਾ ਆਪਾਂ ਕਿਸੇ ਨੂੰ ਜਾਣਦੇ ਨਹੀਂ ਯਾਰ ਇੰਨੀ ਜਲਦੀ ਕਿਸੇ 'ਤੇ ਕਿਵੇਂ ਭਰੋਸਾ ਕਰ ਸਕਦੇ ਹਾਂ ਤੂੰ ਨਾ ਪਹਿਲਾਂ ਆਪਣੀ ਪੜ੍ਹਾਈ ਕਰ ਮਨ ਲਾ ਕੇ ਉਸ ਤੋਂ ਬਾਅਦ ਫੈਸਲਾ ਲਈ ਜੋ ਲੈਣਾ ਠੀਕ ਆ ਨਾ। ਮੈਂ ਤੁਹਾਡੀ ਗੱਲ ਸਮਝਦੀ ਹਾਂ ਉਹਦੇ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਪਰ ਉਹਨੂੰ ਕੀ ਪਤਾ ਤੁਹਾਡਾ ਕੰਮ ਔਰ ਮੇਰੇ ਬਾਰੇ ਬਾਕੀ ਮੈਂ ਤਾਂ ਹੀ ਤਾਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਇੱਕ ਵਾਰ ਤੁਸੀਂ ਮਿਲ ਲਓ ਜੇ ਤੁਹਾਨੂੰ ਠੀਕ ਲੱਗੇ ਤਾਂ। ਚੱਲ ਠੀਕ ਹੈ ਜੱਸੀ ਜੇ ਤੂੰ ਇੰਨੀ ਕਹਿਣੀ ਆ ਨਾ ਆਪਾਂ ਕੋਈ ਸਹੀ ਆ ਟਾਈਮ ਦੇਖ ਕੇ ਉਹਨੂੰ ਮਿਲਾਂਗੇ ਫਿਲਹਾਲ ਮੈਂ ਕੰਮ ਜਾ ਕੇ ਆਉਣਾ। ਹਾਂਜੀ ਠੀਕ ਕਾਲਜ ਨਹੀਂ ਆਉਣਾ ਤੂੰ ਅੱਜ? ਹਾਂ ਬਸ ਜਾ ਹੀ ਰਹੀ ਸੀ ਕੰਮ ਨਿਬੇੜ ਕੇ ਜਾ ਰਹੀ ਹਾਂ। ਚੱਲ ਠੀਕ ਆ ਧਿਆਨ ਨਾਲ ਚੰਗਾ। ਓਕੇ ਵੀਰੇ। ਵੀਰੇ ਤਾਂ ਮੰਨ ਹੀ ਜਾਊਗਾ ਅੱਜ ਮੈਂ ਸੰਜੇ ਨਾਲ ਜਾ ਕੇ ਗੱਲ ਕਰਦੀ ਹਾਂ। ਹੁਣ ਤੱਕ ਤਾਂ ਆ ਜਾਣਾ ਚਾਹੀਦਾ ਸੀ ਤੁਸੀਂ ਬਹੁਤ ਲੇਟ ਹੋ ਜਾਂਦੀ ਪਹਿਲਾਂ ਹੀ ਦੇਖ ਲਿਆ ਡਰਾਉਣਾ ਸੀ ਮੈਨੂੰ ਤੇਰੇ ਕਦਮਾਂ ਦਾ ਪਤਾ ਲੱਗ ਜਾਂਦਾ ਵੀ। ਹੋਰ ਕਿਵੇਂ ਹੋ? ਮੈਂ ਤਾਂ ਠੀਕ ਹਾਂ। ਤੈਨੂੰ ਬੜੀ ਸੋਹਣੀ ਖਬਰ ਦੇਣੀ ਹੈ। ਬਸ ਮੈਂ ਨਾ ਆਪਣੇ ਵੀਰੇ ਨਾਲ ਤੇਰੀ ਗੱਲ ਕਰ ਲਈ ਹੈ ਤੂੰ ਬਸ ਤਿਆਰੀ ਖਿੱਚ ਕੇ ਰੱਖ ਜਲਦੀ ਤੇਰਾ ਉਹਨਾਂ ਨਾਲ। ਕੀ ਕੀ ਗੱਲ ਕਰ ਲਈ ਵੀਰੇ ਨਾਲ? ਤੂੰ ਮੈਨੂੰ ਪੁੱਛਿਆ ਇੱਕ ਵਾਰੀ ਵੀ? ਹੱਦ ਹੈ ਯਾਰ ਤੇਰੀ। ਪਰ ਸੰਜੇ ਤੂੰ ਇੱਦਾਂ ਕਿਉਂ ਗੁੱਸੇ ਕਰ ਰਿਹਾ? ਤੂੰ ਗੁੱਸਾ ਨਹੀਂ ਕਰ ਰਿਹਾ ਅਸੀਂ ਮੈਂ ਸੋਚਿਆ ਸੀ ਤੂੰ ਮੈਨੂੰ ਪਿਆਰ ਕਰਦਾ ਕਿ ਨਹੀਂ ਤੂੰ ਵੀਰ ਜੀ ਨੂੰ ਮਿਲਣਾ ਕਿ ਨਹੀਂ। ਗੱਲ ਤਾਂ ਪੂਰੀ ਸੁਣ ਲੈ ਮੈਂ ਪਿਆਰ ਕਰਦਾ ਤੈਨੂੰ ਪਰ ਮੈਂ ਸੋਚਿਆ ਹੋਇਆ ਸੀ ਵੀ ਤੇਰੇ ਵੀਰ ਨੂੰ ਮਿਲਣ ਤੋਂ ਪਹਿਲਾਂ ਮੈਂ ਤੈਨੂੰ ਆਪਦੇ ਵੀਰ ਨਾਲ ਮਿਲਵਾ ਦਾਂ ਸਮਝਿਆ ਬਸ ਇੰਨੀ ਗੱਲ ਸੀ ਹੋਰ ਹੁਣ ਤੂੰ ਇੰਨੀ ਜਿਹੀ ਗੱਲ 'ਚ ਪਿੱਛੇ ਤੂੰ ਇੰਨਾ ਕਿਉਂ ਗੁੱਸਾ ਕਰਨ ਲੱਗ ਗਿਆ? ਕਦੇ ਕਦੇ ਆ ਜਾਂਦਾ ਗੁੱਸਾ ਮੈਨੂੰ। ਚੱਲ ਕੋਈ ਨਹੀਂ ਕਦੋਂ ਮਿਲਵਾ ਰਿਹਾ ਆਪਣੇ ਵੀਰ ਜੀ ਨਾਲ? ਮੈਂ ਤਾਂ ਸੋਚ ਰਿਹਾ ਅੱਜ ਹੀ ਮਿਲਵਾ ਦਾਂ ਮੈਂ ਤਾਂ ਗੱਲ ਵੀ ਕਰ ਲਈ ਸੀ ਘਰੇ ਅੱਜ ਹੀ। ਹਾਂ ਚੱਲੀਏ ਫਿਰ ਚੱਲਦੇ ਹਾਂ। ਪੱਕੀ ਗੱਲ ਪਰ ਉਹ ਗੁੱਸਾ ਤਾਂ ਨਹੀਂ ਕਰਨਗੇ? ਨਹੀਂ ਨਹੀਂ ਮੇਰਾ ਵੀਰਾ ਬਹੁਤ ਘੈਂਟ ਬੰਦਾ ਉਹਨਾਂ ਨੂੰ ਮੈਂ ਪਸੰਦ ਤਾਂ ਆ ਜੂੰਗੀ ਨਾ ਜਦੋਂ ਮੈਨੂੰ ਪਸੰਦ ਹੈ ਤੂੰ ਉਹਨਾਂ ਦੀ ਕੀ ਗੱਲ ਹੈ ਵੀਰਾ ਤਾਂ ਮੰਨ ਗਿਆ। ਪੱਕਾ ਕੋਈ ਸ਼ਰਤ ਵਗੈਰਾ ਤਾਂ ਨਹੀਂ? ਉਹ ਯਾਰ ਕੋਈ ਸ਼ਰਤ ਨਹੀਂ ਹੁਣ ਤੂੰ ਐਂ ਦੱਸ ਹੁਣ ਹੀ ਚੱਲੀਏ ਜਾਂ ਕੱਲ੍ਹ ਜਾਣਾ? ਚੱਲਦੇ ਆ ਚੱਲੀਏ ਚੱਲ ਫਿਰ। ਸਾਰਾ ਤੇਰੇ ਕੰਮ ਨਾ ਸੱਚੀ ਕੱਚੇ ਹੀ ਨੇ ਹਲ ਤੱਕ ਆਏ ਨਹੀਂ। ਉਹ ਘਬਰਾਉਂਦਾ ਕਾਹਤੋਂ ਆ ਇਸ ਵਾਰ ਤਾਂ ਪੱਕਾ ਪੈਂਚਰ ਲਾਇਆ ਆਉਂਦੇ ਹੋਣਗੇ। ਜਾਣਦਾ ਯਾਰ ਮੈਂ ਤੇਰੇ ਪੱਕੇ ਪੈਂਚਰ। ਸੰਜੇ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆ ਰਹੀ ਤੁਸੀਂ ਕਿੱਥੇ ਜਾ ਰਹੇ ਹੋ? ਤੁਸੀਂ ਤਾਂ ਕਹਿ ਰਹੇ ਸੀ ਆਪਣੇ ਵੀਰ ਜੀ ਨਾਲ ਮਿਲਵਾਉਣਾ ਹੈ ਮੈਨੂੰ ਤਾਂ ਸੀ ਆਪਾਂ ਘਰੇ ਜਾ ਰਹੇ ਹਾਂ। ਹਾਂ ਜੱਸੀ ਮਿਲਵਾਉਣਾ ਤੈਨੂੰ ਵੀਰੇ ਨਾਲ ਹੀ ਆ
असल च यार घर दे मन्ने नहीं, कल्ला वीरा मन्नया सी। मैं सोचे पहले वीरे नाल ही मिलवा ला। पर एक एहो जी जगह है, इतनी सुनसान, इत्थे तां कोई भी नहीं है। कबरा ना, मैं तेरे नाल हैगा ना। अच्छा, एह है, ये तुहाडे वीर जी है? हाँ, ये मेरे वीर जी है। ला भी मित्रा करीम आ। संजय, एक ही संजय, तेरे ते मैं इतना भरोसा किया, तेनू पता है तेनू मैं कितना प्यार किया, अपने घर तक गल करती मैं। भाई यदि बोलती पहले तो बंद करो, ये डिलीवरी अपनी सही सलामत होगी, बाकी होर जो काम होया तां दस्सो। संजय एक मिनट रुको, गलत कर रहा है, यदि बोलती है आपे बंद कर दंगे, तू निकल ना। एक मिनट भाई, पैसे तो चेक कर ला। संजय तू इतना घटिया निकल लेगा, छोड़ दो मिनट। चल छड़ दे आखरी यार, कर लेंगे मुलाकात। धोखेबाज, इतना इतबार किया तेरे ते, अपने घर तक गल की मैं, और तू मरेगी मेरे से भाई, इन्हें ले जाओ इत्थों। चल बहुत हो गया ड्रामा यार, चल चल ओ निकल जा हुण तू भी। यार संजय तू गलत कर रहा है, इन्हें पैसों पिछे नहीं चंगी ते ईमानदार कुड़ी ना धोखा कर रहा, मैं नहीं करना चाहिए सी, सिर्फ एह जी कमाई पिछे आप दे आप नजर च देख लिया, मैं कुछ करना चाहिए। मैं तेरे भी नहीं पता भी हम मिशन मिलू कि ना, मैं किसी अड्डे का पता ना किसी टिकाने का। हाँ जिस दिन आ काम मैंने उन्होंने कहा सी ना, उस दिन हाथे च आया सी, तो वह कहता सी हर शुक्रवार इतने आना, तो अज है भी शुक्रवार, की पता जाया हो, जाके देखता। उस कुड़ी ने तो बचाना ही पैना यार। देखना कितने तक जाता, पक्का आपके अड्डे जाऊगा। जस्सी अड्डा, हूँ तो मैंने जाने का कोई फायदा नहीं, की पता मेरे किन्ने बंदे होने, तो मैं कला मैं करदा जस्सी के घर जाना, वो भरा ना करदा कल जाके, हूँ जाना पहले। जस्सी कितने जा सकती, मैं दसी मैंने कितने जानी हूँ भी स्विच ऑफ आ रहे हो तो की करा, बाकी का पौगा। हेलो हेलो वकील साहब, ओदा भन्न दी लोड़ नहीं आ, कुड़ी साडे कोल आ। की बकवास कर रहा तू, ए किथे मेरी भैन नाले बकवास, तेनू किन्नी बार कहया सी ये केस कर दे, तू घर नहीं समांदा, फिर दोबारा साडे केस लाता, हुण तेनू पता लगूगा हुण की करदा ते नहीं करदा। चल भाई बन के मेरी गल सुन, मेरी भैन कुछ नहीं होना चाहिए, तुम कहने ना मैं केस छड़दा, ठीक है मैं केस छड़ दूंगा, पर भाई बन के मेरी भैन कुछ ना करो, हाथ बन के बेनती है भाई बन के। हाँ ठीक है भाई, पर मेरी भैन सच्ची कुछ ना कहो भाई, तुम दसो कितने, मैं ला जाना मेरी भैन।
पर बई बन के मेरी भैन सच्ची पूछना क्यों मैं केस छड़ दूंगा बई भाई जी तू कौन मैं संजय भाई थानू जसी ने दसा होगा मेरे बारे कदे हाँ जसी ने की तेरे बारे गल मेरे को पर गल की होगी भाई मेरे मैनू दस यार तेन पता भी जसी कितने वो सवेर के घर नहीं आई दसदा भाई तू टेंशन ना लो ये सारी गलती मेरी हुई है चलो वो गल बाद कर दें पर मैं पक्का पता है जसी कितने है मैं थोड़े साथ दे मैं तेरी गलती किसी की समझ नहीं आ रही मैं तुम्हें सीधी गल दसदा जसी किडनैप कर रखा किसी ने वो तो मैं भी पता लग गया मैंने हमने उन्होंने कॉल आई थी भाई मैं आए नहीं पता भी वो कितने ने मैं पता भाई मैं थोड़े साथ की लड़ है चला चलिए जल्दी चलो भाई संजय तेन पक्का पता भी इतनी होगा हाँ भाई 100% मैं पक्का पता इतनी देखे चलो लास्ट बार भी चल के रंजा भी ध्यान ना माड़ा जा भाई पता नहीं किधर भाग गया मैं रोटी खा के बनी सी भुख जोर दी लगी एक तो इन्हें भी नहीं कल ही छड़ के जा सकता कदम ध्यान ना संजय दस वो साले मेरी भैन कितने कितने जसी है दस संजय यही है ना यही है भाई यही बंदा जसी जसी भैने तू ठीक है ना संजय लेके आया जे संजय ना आंदा तो शायद तेनू मैं लभ नहीं सकदा सी हाँ जसी मैनू नहीं पता सी ये साले एडे घटिया इंसान ने पर भाई असली कसूरवार तो कोई हो रही है इतने किने आ गए ना लैके आए इन्हों सड़िया तू भी हुई निकलिया गल सुनो वकील साहब थोड़े ना थोड़ी भैन ना साड़ी कोई दुश्मनी नहीं असली दुश्मनी तो ना मेरे घर आई पर बड़ा धोखा किया मेरे नाल हमने धोखा किया जो तुम धोखा किया वो असी कोई धोखा नहीं किया जी असल तुम्हें सारी कहानी नहीं पता सारी कहानी तुम्हें मैं दसदा ਕਿਹੜਾ ਹੋ ਤੂੰ ਮੈਨੂੰ ਪਤਾ ਸੀ ਤੇਰੀਆਂ ਕਰਤੂਤਾਂ ਦਾ ਕਿਹਦੇ ਵਾਸਤੇ ਤਿਆਰ ਤੂਰ ਹੋ ਕੇ ਆਉਣੀ ਹੈ ਨਾ ਆ ਦਿਖਦਾ ਮੈਨੂੰ ਨਹੀਂ ਜੀ ਉਹ ਬਸ ਯਾਰ ਕੁਝ ਬੋਲਣ ਦੀ ਲੋੜ ਨਹੀਂ ਤੁਸੀਂ ਇੱਕ ਵਾਰ ਗੱਲ ਤਾਂ ਸੁਣੋ ਮੇਰੀ ਇਹਦੇ ਤਾਂ ਕੋਈ ਗੱਲ ਵੀ ਨਹੀਂ ਹੈਗੀ ਗੱਲ ਕਿਉਂ ਨਹੀਂ ਯਾਰ ਉਹ ਤੇਰਾ ਹੱਥ ਪੜੀ ਖੜਾ ਹੈ ਅੱਗੇ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸ ਦਿਆਂ ਜੀ ਸੱਚਾਈ ਕੀ ਆ ਉਹ ਬਸ ਕਰ ਯਾਰ ਮੈਂ ਤੇਰੀ ਕੋਈ ਸੱਚਾਈ ਨਹੀਂ ਸੁਣਨੀ ਆ ਦਿਖਦੀ ਹੈ ਮੈਨੂੰ ਸਾਰਾ ਕੁਝ ਅੱਖੀ ਦੇਖਿਆ ਚਿਹਰ ਨਹੀਂ ਖਾਧਾ ਜਾਂਦਾ ਤੁਸੀਂ ਸਮਝ ਨਹੀਂ ਰਹੇ ਚੁੱਪ ਓਏ ਦਿਮਾਗ ਖਰਾਬ ਕਰਕੇ ਚੱਪਾ ਚਾਹ ਤੂੰ ਨਿਕਲ ਅੱਛਾ ਆ ਗੱਲ ਆ ਨਾ ਜੀ ਉਹਨੇ ਤੈਨੂੰ ਧੋਖਾ ਦਿੱਤਾ ਫਿਰ ਉਹਨੇ ਤੇਰੇ ਖਿਲਾਫ ਕੇਸ ਕਿਉਂ ਲਾਇਆ ਇਹੀ ਤਾਂ ਗੱਲ ਤੁਹਾਨੂੰ ਸਮਝ ਨਹੀਂ ਆ ਰਹੀ ਜੀ ਕਿਹੜਾ ਸਾਥ ਦੀ ਜਾਂਦੇ ਹੋ ਕੋਈ ਗੱਲ ਨਹੀਂ ਮੈਂ ਵੀ ਆਪਣੀ ਲਾਈਫ ਦੇ ਵਿੱਚ ਕੋਈ ਝੂਠਾ ਕੇਸ ਨਹੀਂ ਲੜਿਆ ਮੈਂ ਉਹਨੂੰ ਹੁਣੀ ਫੋਨ ਕਰਕੇ ਬੁਲਾਉਣਾ ਇੱਥੇ ਬੁਲਾਓ ਵੀਰ ਜੀ ਉਹਨੂੰ ਹੁਣੀ ਬੁਲਾਓ ਹੈਲੋ ਸ਼ੈਲੀ ਵਕੀਲ ਸਰ ਤੁਸੀਂ ਇੱਥੇ ਉਹ ਵੀ ਇਹਨਾਂ ਨਾਲ ਕਿਤੇ ਤੁਸੀਂ ਵੀ ਤਾਂ ਨਹੀਂ ਇਹਨਾਂ ਦੇ ਗੱਲਾਂ 'ਚ ਆ ਗਏ ਨਹੀਂ ਸ਼ੈਲੀ ਇਹਨੇ ਮੈਨੂੰ ਸਾਰਾ ਕੁਝ ਸੱਚ ਦੱਸਤਾ ਨਾਲੇ ਸਿੱਕੇ ਦੇ ਨਾਲ ਦੋ ਪਹਿਲੂ ਹੁੰਦੇ ਨੇ ਹੁਣ ਤੱਕ ਮੈਂ ਇੱਕ ਪਹਿਲੂ ਦੇਖਦਾ ਰਿਹਾ ਤੂੰ ਵਿਆਹ ਤੋਂ ਬਾਅਦ ਵੀ ਨਾ ਵਕੀਲ ਸਰ ਨਹੀਂ ਤੁਸੀਂ ਵੀ ਗਲਤ ਸਮਝ ਰਹੇ ਹੋ ਮੈਨੂੰ ਜਿਵੇਂ ਇਹਨਾਂ ਨੇ ਸਮਝਿਆ ਸੀ ਸੱਚਾਈ ਕੀ ਆ ਉਹ ਹਾਲੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਨਾ ਇਹਨਾਂ ਨੇ ਨਾ ਸੁਣਨ ਦੀ ਕੋਸ਼ਿਸ਼ ਕੀਤੀ ਆ ਹਾਂ ਮੰਨਦੀ ਹਾਂ ਮੈਂ ਉਹ ਮੁੰਡਾ ਆਇਆ ਸੀ ਮੇਰੇ ਕੋਲ ਪਰ ਗੱਲ ਤਾਂ ਇਹ ਆ ਸ਼ੈਲੀ ਸਮਝਣ ਦੀ ਕੋਸ਼ਿਸ਼ ਕਰ ਗਿਆ ਸੱਚੀ ਮੈਂ ਤੈਨੂੰ ਬਹੁਤ ਪਿਆਰ ਕਰਦਾ ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ ਵਿੱਕੀ ਤੂੰ ਵੀ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਿਹਾ ਯਾਰ ਤੇਰੇ ਕਰਕੇ ਪਹਿਲਾਂ ਮੇਰੇ ਬਾਪੂ ਨੇ ਮੇਰਾ ਵਿਆਹ ਛੇਤੀ ਕਰਤਾ ਤੇ ਹੁਣ ਮੇਰਾ ਵਸਦਾ ਵਸਦਾ ਘਰ ਤੂੰ ਕਿਉਂ ਜਾਣ 'ਤੇ ਲੱਗਿਆ ਉਹ ਯਾਰ ਮੈਂ ਕੋਈ ਜਾਣ ਨਹੀਂ ਲੱਗਿਆ ਤੈਨੂੰ ਪਤਾ ਕਿੰਨੇ ਟਾਈਮ ਤੋਂ ਲੱਭਦਾ ਫਿਰਦਾ ਮੈਂ ਮੈਨੂੰ ਕੱਲ੍ਹ ਪਤਾ ਲੱਗਿਆ ਵੀ ਤੂੰ ਆਹ ਪਿੰਡ ਵਿਆਹੀ ਹੋਈ ਦੇਖ ਆਹ ਹੱਥ ਬੰਨੇ ਜੋ ਵੀ ਆਪਣੇ ਸੀ ਨਾ ਉਹ ਬੀਤੀਆਂ ਗੱਲਾਂ ਨੇ ਪਲੀਜ਼ ਹੁਣ ਨਾ ਮੈਨੂੰ ਤੰਗ ਕਰ ਹੱਥ ਬੰਨਣ ਦੀ ਬਜਾਏ ਨਾ
ਇਹ ਹੱਥ ਮੇਰੇ ਹੱਥਾਂ 'ਚ ਦੇ ਦੇ। ਸੱਚੀ ਮੈਂ ਬਹੁਤ ਖੁਸ਼ ਰੱਖੂੰਗਾ ਸ਼ੈਲੀ ਤੈਨੂੰ। ਵਿੱਕੀ ਹੁਣ ਮੈਂ ਤੇਰੀ ਨਹੀਂ ਉਹਦੀ ਹਾਂ ਅਤੇ ਉਹਦੀ ਰਹੂੰਗੀ। ਛੱਡ ਮੇਰੇ ਨਾਲ ਚੱਲ ਯਾਰ, ਤੂੰ ਮੰਨ ਮੇਰੀ ਗੱਲ ਹੈ ਨਾ। ਕਿਹੜਾ ਹੋ ਤੂੰ? ਸਮਝ ਗਿਆ ਮੈਂ, ਅਸਲ ਦੇ ਵਿੱਚ ਕਸੂਰ ਤੁਹਾਡਾ ਦੋਵਾਂ ਦੀ ਆ। ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਗਲਤ ਫਹਿਮੀਆਂ ਦੇ ਕੀ ਨਤੀਜੇ ਆਉਂਦੇ ਨੇ। ਪਰ ਤੁਸੀਂ ਜੋ ਕੀਤਾ ਨਾ ਉਹਦੀ ਵੀ ਸਜ਼ਾ ਤੁਹਾਨੂੰ ਜ਼ਰੂਰ ਮਿਲੂਗੀ। ਕੱਟੇ ਹੁਣ ਸਾਰੀ ਉਮਰ ਜੇਲ੍ਹ 'ਚ।